بسم الله الرحمن الرحيم السلام عليك يا أبا عبد الله الحسين چھواں معصوم فرماندا ہے جیڑا بندہ زیارت قبر حسین جلدی نہ کر سکے او صبح دی نماز دے بعد کربلا دو منہ کر کے ایک بار آکھے السلام علیکا یا ابا عبد اللہ حسین چھواں امام فرمائندے انجے سمجھے میں حسین دی تربت دا طواف منتظر مہدی دی یہ محنت خرچ خرجات مومنین مومنات دا ٹرایا محمد دی تھی اپنے دربار وچ قبول اس انجمن نو ان لوگاں نو جس جس بندے نے مشن حسین دی مدد کیتی حسین دی ماں ہونا دی مدد بس وقت اجازت نہیں دیندا مجلس ہوندی ہے صرف پرسے واسطے میں ختم صبح شام ورد علی علی تو پکا لے دوستا دکھاں دی دوا ملویسیا فضائل ختم بس صبح شام ورد علی علی تو پکا لے دوستا دکھاں دی دوا ملویسیا صبح شام ورد علی تو پکا لے دوستا دکھاں دی دوا ملویسیا زینب دے ویر دی گھر وچ پھوڑی چا وچھا زہرا دی دعا ملو زینب دے ویر دی گھر وچ پھوڑی چا وچھا زہرا دی دعا ملو ہاتھ نہیں جھولیاں پھیلاؤ تہاڈے واسطے وڈی دعا منگن لگا گھر وچ مومنین مومنات جھولیاں پھیلاؤ جڑے گلیاں کھڑے ہو جھولی پھیلا کے دعا منگائے ملویسیا زینب دے میرا مہربان اللہ رحمان رحیم کریم اللہ زینب دے ویر دی تیرے خزانے وچ کمی کوئی نہیں جڑے لوگ 1400 سال دے بعد دھیاں نوں نال رلا پوچھ دے ودے اوندے جو حسین دی مجلس کچھ سارا دی دعا انہاں لوگاں نوں اتنا رزق دے ہکلے نہیں دھیاں نوں نال رلا کے اس بازار چو گزرن جتھے زینب بیٹھ کے ٹری لوگا دیان پتھر مارو باوی دیا بھیڑن اللہ پہنے بابا جی بیٹھ کے پاکستان دے بادشاہ زاکر ممبر تے بیٹھن شاہ جی ایک سوال کرو کہ لڑائیاں ہوندیاں مرد لڑ دین مرین دین مرین دین زخمی کر دین زخمی ہون دین او کیڑا ظلم ہویا ہے کربلا جدی وجہ
ਜਾ ਤੂੰ ਸਾਡੀਆਂ ਧੀਆਂ ਸਾਡੀਆਂ ਮਾਵਾਂ ਸਾਡੀਆਂ ਮੁਰਸ਼ਦਾਦੀਆਂ ਰੋਂਦੀਆਂ ਵਧੀਆਂ ਦੱਸਾਂ ਉਹ ਕਿਹੜਾ ਜ਼ੁਲਮ ਹੋਇਆ ਹੈ ਮੁੰਤਜ਼ਰ ਅੱਲਾ ਇੱਜ਼ਤ ਦੇ ਵਿੱਚ ਫੁੱਲ ਚਾ ਵਿੱਚ ਦਾਰਾ ਦੀ ਦੁਆ ਮਿਲਵਾ ਮੁਸਲਮਾਨਾ ਇਤਨਾ ਅਲੀ ਦਿਆ ਪੁੱਤਰਾਂ ਨੂੰ ਨਹੀਂ ਮਾਰਿਆ ਜਿਤਨਾ ਅਲੀ ਦੀਆਂ ਧੀਆਂ ਨੂੰ ਮਾਰਿਆ ਹੱਥ ਨਾਲ ਸੀਨੇ ਤੇ ਨਹੀਂ ਆਏ ਹੋ ਸਦਕੇ ਬੰਦਾ ਬਾਵੀ ਮਰਤਬਾ ਦਾ ਜ਼ਵਾਰਾ ਭੈਣ ਬੇਰਾਵਾਂ ਦਾ ਚੌਦਾਂ ਮਾਸੂਮਾਂ ਦਾ ਜ਼ਵਾਰ ਸੋਹਣੇ ਜਵਾਨੋ ਮਾਂ ਪਿਓ ਨਸੀਬ ਉਹ ਭੈਣਾਂ ਬਿਰਾਵਾਂ ਨੂੰ ਨਸੀਬ ਆਪਣੇ ਬੱਚਿਆਂ ਨੂੰ ਨਸੀਬ ਜੇ ਅਲੀ ਅਲੀ ਉੱਲਾ ਪੜਦਾ ਹੈ ਭੁੱਲ ਕੇ ਸ਼ਰਾਬ ਨਾ ਪੀਵੇ ਇਸੇ ਸ਼ਰਾਬ ਦੀ ਵਜ੍ਹਾ ਤੂੰ ਨੌ ਘੰਟੇ ਤੂੰ ਬਾਦ ਤੁਹਾਡੇ ਪਰਦੇ ਸਲਾਮਤ ਹੋਵੇ ਨਾਹੀ ਨਾਹੀ ਕਫਨ ਰਸੂਲ ਦਮ ਲਾ ਹੋਇਆ ਅੱਗ ਲਾਈ ਨੇ ਘਰ ਜ਼ਹਰਾ ਤੇ ਇਹ ਪਰਚਾਵਣ ਆਏ ਦਮ ਲਾ ਹੋਇਆ ਅੱਗ ਲਾਈ ਨੇ ਘਰ ਜ਼ਹਰਾ ਤੇ ਜਿੱਥੇ ਆਪ ਰਸੂਲ ਆਈ ਰੁਕਵੈਦਾ ਉਤੋਂ ਉੱਠੇ ਨਸ਼ੋਲੇ ਤੁਹਾਡੀਆਂ ਜਵਾਨੀਆਂ ਨਸੀਬ ਹੋਣ ਮੈਂ ਨੌਕਰ ਹਾਂ ਤੁਹਾਡਾ ਚੌਥੀ ਪੁਸ਼ਤੇ ਸ਼ਬੀਰ ਦੀ ਮਦਾਖਾਨੀ ਚ ਮੇਰੇ ਵਾਲਦ ਜ਼ਾਕਰ ਇਨਾਮ ਹੁਸੈਨ ਇੱਕ ਬੰਦ ਪੜਦਿਆਂ ਨਾਲ ਇੱਥੋਂ 40 ਸਾਲ ਪਹਿਲੇ ਅਗਰ ਚੌਥੀ ਸਤਰ ਸਮਝ ਲਈ ਤੇ ਜਿੱਥੇ ਬਸ ਹੋ ਉੱਥੇ ਹੀ ਮਜਲਸ ਹੋਵੇ ਸੀ ਮਤ ਵਿੱਚ ਸਕਲੈਨ ਦੀ ਬੰਦਗੀ ਤੁਰ ਗਈ ਔਲਾਦੂ ਦੀ ਵਿੱਚ ਜੰਗਲਾਂ ਦੇ ਕਿਉਂ ਬਾਜ ਕਸੂਰ ਦੇ ਰੁਲ ਗਏ ਕਿਉਂ ਬਾਜ ਕਸੂਰ ਦੇ ਰੁਲ ਗਈ ਬਜ਼ੁਰਗ ਸੈਯਦੋ ਆਖਰੀ ਸਤਰ ਜਿਹੜੇ ਰੋਵਣ ਆਇਓ ਕਿਉਂ ਬਾਜ ਕਸੂਰ ਦੇ ਰੁਲ ਗਏ ਗਾਲ ਜਹਾਨ ਤੇ ਹੁਲ ਗਈ ਉਹ ਜਿੰਦਾ ਪੁੱਤਰ ਨਾ ਭੁਲਿਆ ਨੇਜੇ ਤੇ ਕਿਵੇਂ ਮਾਂ ਮਸਲੇ ਹੱਥ ਨਾਲ ਸੀਨੇ ਤੇ ਤੁਹਾਡੇ ਪਰਦੇ ਸਲਾਮਤ ਹੋਣ ਇੱਕ ਮਿੰਟ ਹੌਸਲਾ
6 या 7 मिनट में पढ़ लिया। ये सुन सको मुंतजर, ये बंदे सुन सकन तो मैं पढ़ा, नहीं तो मेरे हिस्से की मजलस हो गई। जितने जायर बैठे हो आज तू 11-12 साल पहले मासूमा कुम दे हरम च सुबह दे वक्त मजलस होंगी है, सुबह दे वक्त बिल्कुल बीबी दे हरम दे नाल। ये हरम है इस जगह ते मेन दरवाजे ते मजलस। एक आलम दीन हमेशा पढ़ता, मैं सुबह की नमाज पे पढ़ता, मजलस शुरू हो। एक सैयद आलम दीन ने बवाने वालों ताहद नज़र मजमाए जिथों तक मेरी आवाज़ जा रही, मैं थोड़ी मिन्नत पे करदा तैन मुहम्मद की पग दा वास्ता है। सुनिए सुनी रहो, शिया शिया रहो, गल मेरी तवज्जो नाल सुने, वत फैसला करें। जेडे जिंदगी च नहीं रुने उन्हां दावत पे दें। मजलस शुरू हो गई, एक आलम दीन ने फारसी दे शेर पढ़े। फारसी तुलबान पाकिस्तानी भी हैं, 30 to 40 तलबा। इतना वड्डा मसाइब होया जो बीबी दा हरम हले, 30-40 बच्चों का एको जुमला मुंह चो निकलिया है, हाय ज़हरा। मैं जल्दी दे नाल नमाज मुकाई, मैं मजलस से शामिल हो, मैं खड़ा हो गया। मैं आले मदीन नु गुजारिश की, सैयदो मैं हुसैन दा ज़ाकिरा पाकिस्तान चो आया ते आया रोवण, मेरी मदद करो। फरमाइंदे दस, मैं कह जी फारसी जबान मैं नहीं जानता, तुसा फारसी दे शेर पढ़न। शाह जी मैं सोचता पिया मैं पढ़ना कि मैं तुहाडे मिजाज नूं समझदा, जिंदगी च रसूल दे पुत्रां नाल धोखा नहीं किया, इस जिक्र च धोखा नहीं, अल्लाह वक्त ना दे। मैं तुहाडी मिन्नत पै करदा, सुनिए सुननी रहो, शिया शिया रहो, गल मेरी तवज्जो नाल सुने। मैं आलम दीन नूं गुजारिश की, किबला हुसैन दा ज़ाकिरा पाकिस्तान चो आया, आया रोवण, तुसा फारसी दे शेर पढ़न। बच्चों के चेहरे फट गए, इतना मातम होया, उन्हें सीने का मातम नहीं किया, मूँह का मातम किया। मैं क्या किबला मैं फारसी जबान नहीं समझदा, मेहरबानी करो मैं फारसी शेर का तर्जमा सुनाओ ताकि मैं अपनी इबादत कर लूँ। आलम दीन ने मैं फरमाया भाई तर्जमा न पुछ न पुछ। मैं अर्ज किया किबला तैन इमाम रजा दी इस भैन का वास्ता है, जिस दे बूए ते मजलस पे पढ़ता है, मैं जवाब जरूर दे ताकि मेरी इबादत हो वंजे। आ दिन हुण मजबूर आ, वास्ता वड्डा दिता ही। इन्हां शेरां दा तर्जमा मुकम्मल मैं नहीं सुना सकदा, एक शेर दा तर्जमा सुना ना जिहदी वजह तू बच्चों के चेहरे फट गए। मैं क्या किबला फरमाओ बुआने लियाओ, मावां दियां झोलियां चू मसाइब सुन लगे हो। मैं फरमाउन लगे जाफर तैयार, इन्हां शेरां दा तर्जमा, एक शेर का तर्जमा मैं तुम सुनाउन लगा जिस दी वजह तू बच्चे बेहोश हैं, बच्चे मातम पे कर दें। मैं क्या किबला फरमाओ, सैयदादे मैंने फरमाया इस शेर का तर्जमा है, जदा दी वली ये मोहम्मद के दरबार चू 75 दिहाड़े धीआं ते पुत्रां तू सजा रुखसार लुकाई रखा। मैं जाहिल मजे विच नहीं पिया पढ़दा, आज बह बड़ी जिंदगी है पुत्रां दे शाहरानी अकीदत आला सैयद है। 75 दिहाड़े धीआं ता पुत्रां तू सजा रुखसार लुकाई रखा, ना सुन सक सर पढ़ा। ये पिछले साल
3 ਅਗਸਤ ਨੂੰ ਹੁਣ ਵੀ ਇਨਸ਼ਾਅੱਲਾ ਫਰਵਰੀ 'ਚ ਮੈਂ ਮੌਲਾ ਦੇ ਸਲਾਮ 'ਤੇ ਬਹਿਣਾ ਤੁਹਾਡੀ ਹਾਜ਼ਰੀ ਲਵੈਸਾਂ ਅਤੇ ਦੁਆ ਹੀ ਮੰਗਸਾਂ ਕਿ ਬਹਿਣ ਦਿਆਂ ਦੁੱਖਾਂ ਦਾ ਵਾਸਤਾ ਹੀ ਇਹਨਾਂ ਲੋਕਾਂ ਨੂੰ ਇੱਕ ਜ਼ਿਆਰਤ ਕਰਬਲਾ ਨਸੀਬ ਉਹ ਦੁਨੀਆਂ ਦੀ ਕੋਈ ਸ਼ੈ ਨਾ ਮੰਗੀ ਕਰੋ ਸਾਡੀਆਂ ਮਜਬੂਰੀਆਂ ਸਾਡੀਆਂ ਜ਼ਰੂਰਤਾਂ ਨੂੰ ਨਜਫ ਦਾ ਸ਼ਾਹ ਜਾਣਦਾ ਜ਼ਿਆਰਤ ਮੰਗੀ ਕਰੋ ਹੁਸੈਨ ਦਾ ਗਮ ਮੰਗੇ 3 ਅਗਸਤ ਨੂੰ ਮੈਂ ਪਾਕਿਸਤਾਨ 'ਚ ਆਇਆ 40 ਚੱਕ ਇਲਾਲੀਏ ਦੇ ਨਜ਼ਦੀਕ ਇੱਕ ਚੱਕ ਕੇ 40 ਚੱਕ ਮੈਂ ਇਤਫਾਕਾਂ ਨੇ ਜੁਮਲਾ ਪੜਿਆ ਸਾਡੇ ਇਲਾਕੇ ਦੇ ਆਲਮਦੀਨ ਬੀਨ ਮਸਾਹਿਬ ਖਾਂ ਜ਼ਾਕਿਰ ਬੀਨ ਆਗਾ ਮਜ਼ਰ ਸ਼ਿਰਾਜ਼ੀ ਮੇਰੇ ਬਾਤ ਪੜ੍ਹਨ ਲਈ ਮੈਨੂੰ ਫਰਮਾਉਣ ਲੱਗੇ ਜਾਫਰ ਤਿਆਰ ਬੰਦੇ ਬੜੇ ਔਖੇ ਹੋ ਕੇ ਮਜਲਸ 'ਤੇ ਆਉਂਦੇ ਨੇ ਅਤੇ ਬੰਦੇ ਰੋਵਣ ਆਉਂਦੇ ਕੰਜੂਸੀ ਨਾ ਕਰ ਜਿਹੜੀਆਂ ਗੱਲਾਂ ਆਲਮ ਦੀਨ ਕੀਤੀਆਂ ਨੇ ਖੁੱਲ੍ਹ ਕੇ ਕਰ ਤਾਂ ਕਿ ਬੰਦੇ ਰੋਂਦੇ ਨਿਕਲਣ ਮਜਲਸ 'ਚੋਂ ਮੈਂ ਕਿਹਾ ਸ਼ਾਹ ਜੀ ਮੈਂ ਉਮਤੀ ਜ਼ਾਕਿਰ ਹਾਂ ਡਰ ਲੱਗਦਾ ਮੇਰਾ ਦਿਨ ਮੈਂ ਹਲਫਨ ਤਨ ਆਦਾ ਪਿਆ ਅੱਜ ਦੀ ਮਜਲਸ 'ਚ ਚੰਦ ਧੀਆਂ ਉਹ ਆਈਆਂ ਬੈਠੀਆਂ ਜਿਨ੍ਹਾਂ ਨੂੰ ਮੈਂ ਜ਼ਾਤੀ ਤੌਰ 'ਤੇ ਜਾਣਨਾ ਏਡੀਆਂ ਪਰਦੇਦਾਰ ਹਨ ਜਿਹੜੀਆਂ ਰਿਸ਼ਤੇਦਾਰਾਂ ਦੀ ਸ਼ਾਦੀ 'ਤੇ ਵੀ ਨਹੀਂ ਬਹਿੰਦੀ ਲੇਕਿਨ ਹੁਸੈਨ ਨੂੰ ਰੋਵਣ ਆਈਆਂ ਮੈਂ ਤੇਰੀ ਮਿੰਨਤ ਕਰਦਾ ਅੱਜ ਖੋਲ ਮੈਂ ਕਿਹਾ ਸ਼ਾਹ ਜੀ ਮੈਨੂੰ ਡਰ ਲੱਗਦਾ ਹੈ ਫਰਮਾਇਦੇ ਨੇ ਮੈਂ ਦੱਸਦਾ ਮੈਂ ਸੈਯਦਾਂ ਤੂੰ ਪੜ੍ਹ ਲੋਕਾਂ ਸਮਝਾ ਮੈਂ ਕਿਹਾ ਫਰਮਾਓ ਆਗਾ ਮਦਰ ਸ਼ਿਰਾਜ਼ੀ ਸਾਹਿਬ ਫਰਮਾਉਣ ਲੱਗੇ ਬਾਈ ਜਿਹੜੇ ਮਾਤਮੀ ਬੈਠੇ ਹੋ ਫਰਮਾਉਣ ਲੱਗੇ 75 ਦਿਹਾੜੇ ਧੀਆਂ ਦਾ ਪੁੱਤਰਾ ਤੂੰ ਸੱਜਾ ਰੁਖਸਾਰ ਤਾਂ ਲੁਕਾਇਸ ਸੁਚੇ ਦੀ ਰਾਦੀ ਆਈ ਪੁੱਤਰ ਛੋਟੇ ਭੇਰਾ ਮੇਰਾ ਕੋਈ ਮਾਂ ਦਾ ਬਦਲਾ ਜਾਂ ਪੁੱਤਰ ਲੈ ਦੇਣ ਮਾਂ ਦਾ ਬਦਲਾ ਜਾਂ ਪੁੱਤਰ ਲੈਂਦੇ ਨੇ ਜਾਂ ਭਰਾ ਲੈਂਦੇ ਪੁੱਤਰ ਛੋਟੇ ਨੇ ਭਰਾ ਮੇਰਾ ਕੋਈ ਬਸ ਪੁੱਤਰਾਂ ਨੂੰ ਫਰਮਾਇੰਦੀ ਇਸ ਮਦੀਨੇ 'ਚ ਮੇਰਾ ਲੱਗਦਾ ਕੋਈ ਨਹੀਂ ਵੰਜੋ ਨਾਨੇ ਦੀ ਕਬਰ 'ਤੇ ਮੇਰੀਆਂ ਚੰਦ ਗੁਜ਼ਾਰਸ਼ਾਂ 3 ਜਾਂ 4 ਮਿੰਟ ਵੰਜੋ ਨਾਨੇ ਦੀ ਕਬਰ 'ਤੇ ਮੇਰੀਆਂ ਚੰਦ ਗੁਜ਼ਾਰਸ਼ਾਂ ਨਾਨੇ ਦੀ ਕਬਰ 'ਤੇ ਆਏ ਪਵਾਂਦੀ ਬਾਹਰ ਲੱਗੇ ਨੇ ਹੁਸੈਨ ਬਿਰਾ ਦਾ ਹੱਥ ਨਾ ਪਾ ਭਾਈ ਅਸਨ ਜੀ ਤੁਸਾਂ ਪਵਾਂਦੀ ਨਹੀਂ ਬਾਣਾ ਕਿਉਂ ਤੁਸਾਂ ਅਮੀਰ ਹੋ ਤੁਸਾਂ ਨਾਨੇ ਦੀ ਸਿਰਾਂ ਦੀ ਬਵੋ ਮੈਂ ਮੁੱਢਲਾ ਦਾ ਗਰੀਬ ਹਾਂ ਮੈਂ ਨਾਨੇ ਦੀ ਪਵਾਂਦੀ ਬਾਣਾ ਬਿਲਖਸੂਸ ਇਹ ਆਪਣੀਆਂ ਧੀਆਂ ਵਾਸਤੇ ਇਹ ਤੁਹਾਡੇ ਹਿੱਸੇ ਦਾ ਜੁਮਲਾ ਹੈ ਜਿਤਨੀਆਂ ਸੈਯਦਾਦੀਆਂ ਬੈਠੀਆਂ ਨੇ ਤੁਹਾਨੂੰ ਵਾਸਤੇ ਮੁਹੰਮਦ ਦੀ ਪੱਗ ਦਾ ਮੈਨੂੰ ਮਾਫ਼ੀ ਦੇ ਹੁਸੈਨ ਪਵਾਂਦੀ ਬਹਿ ਗਏ ਅਸਨ ਸਿਰਾਂ ਦੀ ਹੁਸੈਨ ਆਦੇ ਨੇ ਬਾਈ ਜਿਹੜੇ ਪੈਗਾਮ ਨਾਨੇ ਨੂੰ ਤੁਸਾਂ ਦਿਓ ਹਸਨ ਉੱਠਣ ਨਾਨੇ ਦੀ ਕਬਰ 'ਤੇ ਚਿਹਰਾ ਰੱਖਿਆ ਮੁੱਕੀ ਹੋਈ ਆਵਾਜ਼ ਨਾਲ 3 ਵਾਰੀ ਫਰਮਾਇਆ ਨਾਨਾ ਨਾਨਾ ਉਹ ਨਬੀਆਂ ਦਾ ਸਰਦਾਰ ਨਾਨਾ ਮਜਬੂਰ ਧੀ ਦਾ ਪੁੱਤਰ ਦੱਸਣ ਆਇਆ ਈ ਅੰਮਾ ਬੀਮਾਰ ਬੰਦਾ ਜੀਂਦਾ ਹੋਵੇ ਤਾਂ ਮਾਤਮ ਨਾ ਕਰੇ ਮਜਬੂਰ ਧੀ ਦਾ ਪੁੱਤਰ ਮਜਬੂਰ ਧੀ ਦਾ ਪੁੱਤਰ ਦੱਸਣ ਆਇਆ ਈ ਅੰਮਾ ਬੀਮਾਰ ਸੈਯਦਾਦਾ ਤੇਰੇ ਪੁੱਤਰਾਂ ਦੇ ਸ਼ਹਿਰ ਹੋਵੇ ਅਕੀਦੇ ਵਾਲਾ ਬੰਦਾ ਹੈ ਸਤਰ ਪੜ੍ਹਨ ਲੱਗਾ ਜਦ ਆਖੇ ਨਾ ਮਜਬੂਰ ਧੀ ਦਾ ਪੁੱਤਰ ਦੱਸਣ ਆਇਆ ਈ ਅੰਮਾ ਬੀਮਾਰ ਹੈ ਪੜ੍ਹਾਂ ਬਾਈ ਤੜਪਿਆ ਛੱਬੀ ਨਾਨੇ ਦੀ ਕਬਰ ਨਾਲ ਲਿਪਟ ਗਿਆ ਰੋ ਕਿਆ ਦੇ ਨਾਨਾ ਇਹ ਅਮੀਰ ਹੈ ਇਸ ਅਮੀਰਾਰ ਪੈਗਾਮ ਦਿੱਤਾ ਹੈ ਮੈਂ ਗਰੀਬ ਤੈਨੂੰ ਦੱਸਣ ਆਇਆ ਅੰਮਾ ਬਿਮਾਰ ਨਹੀਂ ਅੰਮਾ ਜ਼ਖਮੀ ਹੈ ਨਾਨਾ ਬਿਮਾਰ ਹੋਰ ਆਉਂਦੇ
ਬਾਬਾ ਜੀ ਬਿਮਾਰ ਹੋਰ ਆਉਂਦੇ ਨੇ, ਜ਼ਖਮੀ ਹੋਰ, ਦੋਵੇਂ ਬੇਰਾ ਇੱਕ ਸੱਜੇ ਇੱਕ ਖੱਬੇ, ਨਾਨੇ ਦੀ ਕਬਰ ਦੇ ਸੱਜੇ ਖੱਬੇ ਖਲੋ ਕੇ ਪਿਆ ਦੇਣ ਸਾਨੂੰ ਦੱਸ ਸੁਲਤਾਨ ਨਬੀਆਂ ਦਾ, ਜ਼ਰਾ ਕਬਰ ਤੂੰ ਬਾਹਰ ਆ ਕੇ ਉਹ ਕਿਉਂ ਮਾਰਿਆ ਇਨਾ ਮੁਸਲਮਾਨਾ ਸਾਡੀ ਮਾਂ ਨੂੰ ਦਰ ਤੇ ਨਾ ਨਾ ਇੰਜ ਲੋਕ ਪੁੱਤਰਾਂ ਨੂੰ ਨਹੀਂ ਮਰੇਂਦੇ ਜਿਵੇਂ ਤੇਰੀ ਧੀ ਨੂੰ ਮਾਰੇ ਨਾ ਨਾ ਸਾਡੀ ਮਾਂ ਤਸਬੀ ਨਹੀਂ ਪੜ ਸਕਦੀ